जब सेहत की बात होगी तो पुखराज एलोवेरा से शुरुआत होगी। शुद्ध एलोवेरा से बना पुखराज एलोवेरा जूस, जो इम्यूनिटी बढ़ाए और आपको रखे फिट। मिल गया ना अच्छी सेहत का राज, पुखराज। Drills Institute, a pioneer institute in the region for IELTS and English speaking. Drills Institute has carved a niche for itself with the help of state-of-the-art infrastructure and the best faculty. Drills Institute has shown remarkable results. Drills Institute has been frequently awarded by the British Council and the IDP as business partner. Drills Institute has a dedicated dream to serve the student fraternity for times to come. Drills Institute, opposite street number 11, Ajit Road, Bathinda. Drills Institute, New Leela Pavan, Patiala. अंग्रेजी अखबार नूं देख के भी लगदा सी डर, पर हुण तां आपां पढ़ीदा है अंग्रेजी अखबार नजारे नाल, क्योंकि ब्रिल्स एक्सप्रेस ने बना दिता है अंग्रेजी अखबार नूं पढ़ना बहुत ही आसान। ब्रिल्स एक्सप्रेस दुनिया दा पहला ऐसा अखबार जिस विच हरेक खबर दे नाल छपदी है उसकी हिंदी ट्रांसलेशन। ब्रिल्स एक्सप्रेस, पढ़ो अंग्रेजी खबरां हिंदी ट्रांसलेशन दे नाल। मस्ती कैंपस दी। सत श्रीकाल जी सारे गैरी वालों की हाल चाल है जी, होप सारे ठीक ठाक होंगे जी। लैके फिर तो हाजिर हो गए थोड़ा अपना फेवरेट शो ब्रिल्स प्रजेंट्स मस्ती कैंपस की। मैं पहुंचा जी लाला जगत नारायण डीएवी मॉडल स्कूल जलंधर के, बच्चे कर इंतजार चलाओ करने बच्चे गल बात जी। कैंपस दी। सो बच्चे मेरे नाल खड़े आ, देखण च बड़े शरारती लगदे पे आ, क्योंकि हैगे आ, ओह कहिंदे सी शरारती ऑलरेडी, देखदे आ किन्ने के शरारती ने, है ना। आरे भी कहिंदा शरारती है पहला। होर किदां, ठीक ठाक? वधिया। सेहतां ठीक ने? पग बहुत सोहणी बन्नी है। थैंक यू। सिक्खी है किदों जां? आप ही अपने आप आ गई पैने ने। अजे जदे स्कूल जदों आउंदे हो, स्कूल दा किन्ना के चाह हुंदा सवेरे आउंदा? सुबह सुबह हुंदा ही है, हुंदा ही है, किदां हुंदा ही है, तेरे मुँह तो लगता नहीं वेख के चाह हुंदा। आई टी को मैंने चाह वाली गल लगी नहीं। वैसे जे मान के जो तुम स्कूल जो आने हो, जो तुम स्कूल आने पता लगे जी अभी तो स्कूल छुट्टी है, हाँ जी, तो कितना का रिएक्शन होगा? वधिया लगदा। उपरों टेस्ट हो मैथ का फिर ज़्यादा वधिया लगदा। मजा आऊगा भी, शुक्र होया छुट्टी हो गई है, जाना नज़ारा ही आ गया। फिर सारा दिन की करोगे? मस्ती। कितना सेलिब्रेट कितना करोगे छुट्टी में? इधर उधर घूम के, इधर उधर घूम के, पढ़ना फिर भी नहीं, फिर टेस्ट अगले दिन भी हो जाना। नहीं फिर वो टेस्ट भी दे देंगे। अच्छा अच्छा, बी यू आर वाई सही प्रोनाउंस करना है इनू? बी यू आर वाई, हाँ। ब्यूरी, ब्यूरी नहीं, गाना होगा नहीं, भंगड़ा होगा ना। थैंक यू सो मच, थैंक यू। अच्छा तुम स्कूल आने का किन्ना का चाह होता? वैसे सच्ची दसा, झूठ नहीं बोलना, मैंने पता कुड़ियाँ झूठ बहुत बोल दी। जे मन के लो घरे गेस्ट आए होना ना, काफी काम करने वाला पिया है, काली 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 स्कूल आ जाओ, आने छुट्टी हो छुट्टी होगी स्कूल तो अज, ते मम्मा ने कहना पुत घरे आ, भांडे बड़े पे साफ करने वाले। अज पढ़ना आ जा, ऊ पढ़ाई होवे ना होवे, मैनू एक चीज पता लग गई वैसे भी, कुड़ियां इंटेलीजेंट क्यों होंदियां? कुड़ियां घर दियां कम्मां तों डरदियां इंटेलीजेंट होंदियां, है ना। ऊ इंटेलीजेंट है नहीं इंडिया मुंडे, घबराओ ना तुसीं। गाना आउंदा कोई सुनाओ? नहीं गाना नहीं आउंदा। पहला तुसीं क्या? हाँ जी वधिया कहता सी। होर की होता करना?
ਝੂਠ ਬੋਲਨੇ ਆਉਂਦੇ ਆ ਸਾਰੇ ਬੋਲਦੇ ਸਾਰੇ ਤੁਹਾਨੂੰ ਕਿੰਨੇ ਕੁ ਬੋਲਨੇ ਆਉਂਦੇ ਆ ਆਂਦੇ ਹੀ ਆ ਠੀਕ ਠਾਕ ਚੱਲ ਝੂਠ ਦੇ ਨਾਲ ਤੇ ਤੁਹਾਡੀ ਸਪੋਰਟ ਬੜੀ ਹੋਈ ਆ ਸਾਰੇ ਕਹਿੰਦੇ ਬਹੁਤ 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 ਤੁਸੀਂ ਇੰਨੇ ਝੂਠੇ ਆ ਇਹ ਨਹੀਂ ਬੋਲਦੇ ਹੈਗੇ ਐਵੇਂ ਬੋਲੀ ਜਾਂਦੇ ਆ ਬੇਵਕੂਫ ਆ ਸਾਰੇ ਥੈਂਕ ਯੂ ਸੋ ਮਚ ਜੀ ਥੈਂਕ ਯੂ ਤੁਸੀਂ ਘਰੇ ਕੰਮ ਕਰ ਲੈਂਦੇ ਹੋ ਕਿ ਨਹੀਂ ਕਦੀ ਕਦੀ ਜੇ ਤੁਹਾਨੂੰ ਇੱਦਾਂ ਛੁੱਟੀ ਮਿਲ ਜੇ ਆਉਂਦਿਆਂ ਪਤਾ ਲੱਗੇ ਛੁੱਟੀ ਆ ਸਕੂਲ ਦੇ ਵਿੱਚ ਮੈਂ ਘਰ ਜਾ ਕੇ ਸੋ ਜੂੰਗੀ ਜੇ ਮੰਮੀ ਕਹਿੰਦੇ ਕੰਮ ਕਰਨਾ ਘਰ ਦਾ ਫਿਰ ਮੰਮੀ ਕਹਿੰਦੇ ਹੀ ਨਹੀਂ ਕਹਿੰਦੇ ਨਹੀਂ ਮੰਮੀ ਮੰਮੀ ਸਿਆਣੇ ਆ ਓਕੇ ਮੰਮੀ ਸਿਆਣੇ ਆਪ ਨਹੀਂ ਸਿਆਣੇ ਮੰਮੀ ਸਿਆਣੇ ਆ ਬੀ ਯੂ ਆਰ ਵਾਈ ਬੀ ਯੂ ਆਰ ਵਾਈ ਔਖਾ ਪੁੱਛ ਲਿਆ ਹਨਾ ਨਹੀਂ ਬਰੂ ਨਹੀਂ ਬਰੂ ਤਾਂ ਨਹੀਂ ਕਾਫੀ ਥੋੜੀ ਪੀਣੀ ਹੈ ਕਾਫੀ ਨੂੰ ਪ੍ਰਮੋਟ ਕਰੀ ਜਾਂਦੇ ਨੇ ਸਕੂਲ ਆਉਂਦਾ ਚਾਹ ਕਿੰਨਾ ਹੁੰਦਾ ਸਿਰ ਸਿਰੇ ਮਾਡਲ ਬਣਨਾ ਚਾਹੁੰਦੇ ਹੋ ਫਿਰ ਪੜ੍ਹਨ ਦੀ ਲੋੜ ਹੀ ਨਹੀਂ ਮੈਂ ਕਿਹੜਾ ਪੜ੍ਹਿਆ ਮੈਂ ਅਨਪੜ੍ਹ ਜਾਏਗਾ ਕੰਮ ਕਰੀ ਜਾਂਦਾ ਮੇਰੀ ਸਰੂਪ ਵੈਸੇ ਬੜਾ ਸੋਹਣਾ ਆ ਹਨਾ ਮਹਾਰਾਜ ਦਾ ਸਰੂਪ ਬੜਾ ਅੱਛਾ ਲੱਗਦਾ ਆ ਸਿੱਖਿਆ ਕਿਸ ਤੋਂ ਆਪ ਹੀ ਓਕੇ ਤੁਹਾਨੂੰ ਸਕੂਲ ਆਉਂਦਾ ਚਾਹ ਹੁੰਦਾ ਕਿ ਨਹੀਂ ਕਿੰਨਾ ਕੁ ਹੁੰਦਾ ਤੇਰੇ ਹਾਸੇ ਤੋਂ ਲੱਗਿਆ ਨੀ ਵੈਸੇ ਚਾਹ ਹੁੰਦਾ ਕਿੰਨੀ ਖੁਸ਼ੀ ਦੇਖੋ ਮੁੰਡੇ ਦੇ ਮੂੰਹ ਤੇ ਹਾਏ ਬੜਾ ਵਧੀਆ ਹੋ ਗਿਆ ਛੁੱਟੀ ਹੋ ਗਈ ਆਜਾ ਮਹਾਰਾਜ ਉਰੇ ਬੜੀ ਜ਼ੋਰ ਦੀ ਚੀਕ ਮਾਰੀ ਜੀ ਕੀ ਗੱਲ ਹੋ ਗਈ ਚੀਕਾਂ ਨਹੀਂ ਸਰ ਜੀ ਪੜ੍ਹਾਈ ਨੇ ਕਢਾਈਆਂ ਜਾਂ ਉਹ ਨਿਕਲ ਰਹੀਆਂ ਨਹੀਂ ਨਹੀਂ ਸਰ ਹਾਂਜੀ ਉਹ ਤਾਂ ਨਿਕਲੀ ਜਾਂਦੀਆਂ ਨੇ ਹਜੇ ਪੜ੍ਹਾਈ ਨੇ ਨਹੀਂ ਕਢਾਈਆਂ ਨਹੀਂ ਨਹੀਂ ਸਕੂਲ ਆਉਂਦਾ ਕਿੰਨਾ ਕੁ ਚਾਹ ਹੁੰਦਾ ਤੈਨੂੰ ਬੜਾ ਚਾਹ ਹੁੰਦਾ ਸਰ ਕਿਉਂ ਕਿਹੜੀ ਗੱਲ ਇਹੋ ਜਿਹਾ ਕੀ ਰੀਜ਼ਨ ਹੈ ਕਿ ਤੈਨੂੰ ਸਕੂਲ ਆਉਂਦਾ ਬੜਾ ਚਾਹ ਹੁੰਦਾ ਸਰ ਸਕੂਲੇ ਆ ਕੇ ਦੋਸਤਾਂ ਨਾਲ ਮਨ ਲੱਗਿਆ ਰਹਿੰਦਾ ਅੱਛਾ ਦੋਸਤਾਂ ਨਾਲ ਮਨ ਲੱਗਿਆ ਰਹਿੰਦਾ ਪੜ੍ਹਾਈ ਨਾਲ ਮਨ ਨਹੀਂ ਲੱਗਦਾ ਪੜ੍ਹਾਈ ਨਾਲ ਵੀ ਲੱਗਦਾ ਸਰ ਤੇ ਫਿਰ ਪੜ੍ਹਾਈ ਦਾ ਨਾਂ ਨਹੀਂ ਲਿਆ ਪਹਿਲਾਂ ਉੱਦਾਂ ਹੀ ਸਰ ਪੜ੍ਹਾਈ ਤੋਂ ਡਰ ਲੱਗਦਾ ਨਾ ਜੇ ਬਾਈ ਚਾਂਸ ਪਤਾ ਲੱਗੇ ਵੀ ਛੁੱਟੀ ਅੱਜ ਹਾਂਜੀ ਸਰ ਫਿਰ ਘਰੇ ਆ ਕੇ ਸੋ ਜਾਵਾਂਗੇ ਫਿਰ ਲਓ ਇਹ ਵੀ ਕੰਮ ਠੀਕ ਹੈ ਨਾ ਸੌਣ ਵਾਲਾ ਕੰਮ ਤਾਂ ਇਹਨਾਂ ਨੇ ਪੱਕਾ ਹੀ ਰੱਖਿਆ ਵੀ ਸੌਂ ਜਾਣਾ ਕਰ ਜਾ ਕੇ ਰਾਤ ਸੌਂਦੇ ਨਹੀਂ ਪੜ੍ਹਾਈ ਚ ਕਿਵੇਂ ਹਾਂਜੀ ਕੁਛ ਕਿਹਾ ਤੁਸੀਂ ਕੁਛ ਕਿਹਾ ਆ ਉਹਨੇ ਮੈਂ ਸੁਣਿਆ ਮੈਂ ਬਹੁਤ ਦੱਸ ਦੇਣਾ ਕੀ ਕਿਹਾ ਤੁਸੀਂ ਇਹਨਾਂ ਨੇ ਤੁਸੀਂ ਕੀ ਕਿਹਾ ਪੜ੍ਹਨ ਦਾ ਚਾਅ ਘੱਟ ਹੀ ਹੁੰਦਾ ਮੈਂ ਕਿਹਾ ਹੋਰ ਕਹਿੰਦਾ ਚਾਹ ਹੁੰਦਾ ਵਿੱਚ ਹੋਰ ਕਹਿੰਦਾ ਚਾਹ ਹੁੰਦਾ ਇਹਨੂੰ ਪਹਿਲਾ ਮੁੰਡਾ ਵੇਖਿਆ ਜਿਹਨੂੰ ਮੈਥ ਚੰਗਾ ਲੱਗਦਾ ਨਹੀਂ ਤਾਂ ਸਾਰੇ ਮੈਥ ਤੋਂ ਪਹਿਲਾਂ ਕੁੜੀ ਕਹਿੰਦੀ ਆਹ ਆਵੇ ਮਰ ਜੇ ਕਿਹਨੇ ਕਿਹਾ ਮੈਥ ਚੰਗਾ ਨੀ ਲੱਗਦਾ ਆਓ ਤੁਸੀਂ ਉਰੇ ਆਓ ਮੈਡਾ ਜਾ ਆਜੋ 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 ਤੁਹਾਨੂੰ ਮੈਥ ਚੰਗਾ ਨੀ ਲੱਗਦਾ ਕਿਉਂ ਚੰਗਾ ਕਿਉਂ ਨੀ ਲੱਗਦਾ ਉਰੇ ਆਜਾ ਉਰੇ ਹਾਂ ਕਿਉਂ ਚੰਗਾ ਮੇਰਾ ਫੇਵਰਟ ਸਬਜੈਕਟ ਹੀ ਨਹੀਂ ਹੈ ਤੁਹਾਡਾ ਫੇਵਰਟ ਸਬਜੈਕਟ ਕਿਹੜਾ ਆ ਇੰਗਲਿਸ਼ ਹੈ ਸਾਇੰਸ ਓਕੇ ਤੇ ਮੈਥ ਚ ਕੀ ਔਖਾ ਲੱਗਦਾ ਵੈਸੇ ਸਭ ਕੁਝ ਸਾਰਾ ਕੁਝ ਮੈਥ ਚ ਔਖਾ ਆ ਮੈਨੂੰ ਵੀ ਔਖਾ ਹੀ ਲੱਗਦਾ ਵੈਸੇ ਤਾਂ ਹੀ ਮੈਂ ਕੀਤਾ ਨਹੀਂ ਸੀ ਅੱਛਾ ਤੁਹਾਨੂੰ ਪਤਾ ਲੱਗੇ ਵੀ ਸਕੂਲ 'ਚ ਛੁੱਟੀ ਅੱਜ ਤੇ ਕਿੱਦਾਂ ਦਾ ਫੀਲ ਹੋਊਗਾ ਉੱਪਰੋਂ ਟੈਸਟ ਮੈਥ ਦਾ ਹੋਵੇ ਸਭ ਤੋਂ ਵਧੀਆ ਜ਼ਿੰਦਗੀ ਦਾ ਫੀਲ ਆ ਜੀ ਹਾਂਜੀ ਤੇਰੇ ਜਾ ਕੇ ਟੱਪਾ ਹੀ ਲੱਗ ਜਾਣਾ ਅੱਛਾ ਘਰ ਜਾ ਕੇ ਡਾਂਸ ਕਰੋਗੇ ਫਿਰ ਵੀ ਅੱਜ ਛੁੱਟੀ ਹੋ ਗਈ ਸਕੂਲ ਤੋਂ ਮੰਮੀ ਘਰੇ ਕੰਮ ਕਰਾਉਂਦੇ ਆ ਬਹੁਤ ਕੀ ਕੰਮ ਕਰਾਉਂਦੇ ਆ ਸਭ ਤੋਂ ਪਹਿਲੇ ਘਰ ਇੱਕ ਹੁੰਦਾ ਕਿ ਚਾਹ ਬਣਾਓ ਓਕੇ ਫਿਰ ਭਾਂਡੇ ਧੋਓ ਭਾਂਡੇ ਧੋਣੇ ਪੈਂਦੇ ਆ ਉਹ ਤਾਂ ਕਦੀ ਕਿਤੇ ਕਦੀ ਕਦੀ ਧੋਣੇ ਪੈਂਦੇ ਭਾਂਡੇ ਜ਼ਿਆਦਾ ਨਹੀਂ ਧੋਂਦੇ ਮਾਰ ਹੁੰਦਾ ਓਕੇ ਓਕੇ ਨਹੀਂ ਤਾਂ ਭਾਂਡੇ ਨਹੀਂ ਧੋਣੇ ਓਕੇ ਤੇ ਵੈਸੇ ਚੰਗਾ ਲੱਗਦਾ ਘਰੇ ਕੰਮ ਕਰਨਾ
ਠੀਕ ਹੈ ਜਿੱਦਾਂ ਦਾ ਮੂੰਹ ਬਣਾਉਣਾ ਭੈਣੇ ਮੈਨੂੰ ਲੱਗਦਾ ਤੈਨੂੰ ਚੰਗਾ ਨਹੀਂ ਲੱਗਦਾ ਹਾਈ ਨੀ ਹਾਏ ਨਖਰਾ ਤੇਰਾ ਨੀ ਹਾਈ ਰੇਟਿਡ ਗੱਭਰੂ ਨੂੰ ਮਾਰੇ ਹਾਈ ਨੀ ਮੁੰਡੇ ਪਾਗਲ ਹੋ ਗਏ ਨੇ ਤੇਰੇ ਗਿਣ ਗਿਣ ਲੱਖ ਦੇ ਹੁਲਾਰੇ ਤੇਰੀ ਟੇਡੀ ਟੇਡੀ ਤਕਨੀ ਕਮਾਲ ਕਰ ਗਈ ਕੜਾ ਕੜਾ ਤੋਂ ਸਵਾਲ ਕਰ ਗਈ ਬਸ ਇਹਨਾਂ ਕੀ ਇਹ ਟੇਡੀ ਅੱਖ ਤੱਕ ਹੀ ਆਉਂਦਾ ਇਹਨੂੰ ਹੈ ਥੈਂਕ ਯੂ ਵੀਰੇ ਥੈਂਕ ਯੂ ਬਹੁਤ ਸੋਹਣਾ ਠੀਕ ਠਾਕ ਹੋ ਪੜ੍ਹਾਈ ਠੀਕ ਚੱਲਦੀ ਹੈ ਮੈਥ ਕਿੰਨਾ ਕੁ ਚੰਗਾ ਲੱਗਦਾ ਮੈਕਸੀਮਮ ਹੋ ਜਾਣਾ ਚੰਗਾ ਹੀ ਹੈ ਠੀਕ ਠਾਕ ਹੋ ਤੁਸੀਂ ਕਿੰਨੇ ਨੰਬਰ ਦੀ ਲੱਗੀ ਸਹੀ ਦੱਸੋ ਨਹੀਂ ਮਤਲਬ ਜੋਕ ਨਹੀਂ ਆ ਮੈਨੂੰ ਨਹੀਂ ਲੱਗੀ ਹੋਈ ਕਿੰਨਾ ਨੰਬਰ ਹੈ ਜ਼ਿਆਦਾ ਹੀ ਹੈ ਪੜ੍ਹਦੇ ਬਹੁਤ ਜ਼ਿਆਦਾ ਹੋ ਅੱਛਾ ਬਹੁਤ ਜ਼ਿਆਦਾ ਪੜ੍ਹਦੇ ਹੋ ਬਹੁਤ ਜ਼ਿਆਦਾ ਪੜ੍ਹਦੇ ਇਹ ਤੁਹਾਡੀ ਕਲਾਸ ਦੀ ਨੇ ਮੋਨੀਟਰ ਨੇ ਕਲਾਸ ਦੀ ਤੁਸੀਂ ਨਹੀਂ ਨਹੀਂ ਓਕੇ ਲੇਕਿਨ ਪੜਾਕੂ ਬਹੁਤ ਹੈ ਪੜਾਕੂ ਬਹੁਤ ਹੈ ਕਿੰਨੇ ਕਿ ਨੰਬਰ ਆ ਜਾਂਦੇ ਆ ਜਾਂਦੇ ਆ ਬਸ ਇਸੇ ਤੋਂ ਉੱਤੇ ਹੀ ਆਉਂਦੇ ਆਪ ਘੱਟ ਬੋਲਦੇ ਸਪੋਰਟਰ ਇਹਨਾਂ ਦੇ ਜ਼ਿਆਦੇ ਆ ਹੁਣ ਆਨਸਰ ਨਾਲ ਨਾਲ ਕਰੀ ਜਾਂਦੇ ਆ ਹੁਣ ਆਨਸਰ ਤੁਸੀਂ ਕਰਨਾ ਆ ਤੁਸੀਂ ਨਹੀਂ ਬੋਲਣਾ ਬਿਲਕੁਲ ਚੁੱਪ ਅੱਛਾ ਜੇ ਪਤਾ ਲੱਗੇ ਮੈਥ ਦੇ ਅੱਜ ਮੈਥ ਦਾ ਟੈਸਟ ਜਾਂ ਸਾਇੰਸ ਦਾ ਟੈਸਟ ਉੱਪਰੋਂ ਛੁੱਟੀ ਹੋ ਜੇ ਆਉਂਦੇ ਸਕੂਲ ਦੇ ਵਿੱਚ ਜੇ ਆਉਂਦਾ ਹੋਏ ਤਾਂ ਮਾੜਾ ਲੱਗਦਾ ਜੇ ਨਹੀਂ ਆਉਂਦਾ ਹੋਏ ਤਾਂ ਖੁਸ਼ੀ ਹੁੰਦੀ ਫਿਰ ਖੁਸ਼ੀ ਹੁੰਦੀ ਵੀ ਛੁੱਟੀ ਹੋ ਗਿਆ ਅੱਜ ਹਨਾ ਵੀ ਸਕੂਲ 'ਚ ਵਧੀਆ ਲੱਗਿਆ ਵੀ ਮਜ਼ੇ ਆ ਗਏ ਫਿਰ ਸਿੱਧਾ ਘਰ ਜਾਓਗੇ ਜਾਂ ਫਰੈਂਡਸ ਘਰ ਜਾਓਗੇ ਤੁਸੀਂ ਇਹਨਾਂ ਵਾਂਗ ਅੱਛਾ ਤੁਹਾਡੇ ਵਾਂਗ ਸੋਰੀ ਭੁਲੇਖਾ ਪੈ ਗਿਆ ਨਾ ਇਹਨਾਂ ਵਾਂਗ ਘਰ ਨਹੀਂ ਜਾਣਾ ਵਾਪਸ ਘਰ ਜਾਣਾ ਚੰਗਾ ਨਹੀਂ ਲੱਗਦਾ ਛੁੱਟੀ ਵਾਲੇ ਦਿਨ ਨਾ ਕਿਉਂ ਕੰਮ ਕਰਨਾ ਪੈਂਦਾ ਇੱਕ ਤਾਂ ਕੰਮ ਤਾਂ ਕਰਨਾ ਹੀ ਪੈਣਾ ਓਬੀਅਸ ਅੱਜ ਨਹੀਂ ਤਾਂ ਕੱਲ੍ਹ ਆਉਣ ਵਾਲੇ ਟਾਈਮ ਨੂੰ ਹੈ ਨਾ ਠੀਕ ਠਾਕ ਹੋ ਤੁਸੀਂ ਹਾਂਜੀ ਪੜ੍ਹਾਈ ਠੀਕ ਚੱਲਦੀ ਪਈ ਹੈ ਹਾਂਜੀ ਮੈਥ ਕਿੱਦਾਂ ਆ ਚੱਲਦੀ ਪਈ ਬਸ ਚੱਲਦੀ ਪਈ ਹੈ ਔਖਾ ਜਿਹਾ ਕੰਮ ਥੋੜ੍ਹਾ ਜਿਹਾ ਹਾਂਜੀ ਇਹ ਔਖਾ ਮੈਥ ਔਖਾ ਕਿਉਂ ਲੱਗਦਾ ਵੈਸੇ ਪਤਾ ਨਹੀਂ ਫੇਵਰਟ ਸਬਜੈਕਟ ਕਿਹੜਾ ਕੋਈ ਨਹੀਂ ਕੋਈ ਵੀ ਨਹੀਂ ਪੜ੍ਹਨ ਨੂੰ ਜੀ ਨਹੀਂ ਕਰਦਾ ਨਾ ਬਿਲਕੁਲ ਵੀ ਨਹੀਂ ਕਿਉਂ ਦਿਲ ਕਿਸ ਕੰਮ ਨੂੰ ਦਿਲ ਕਰਦਾ ਵੀ ਕਿਹੜੇ ਕੰਮ ਕਰਨਾ ਚਾਹੀਦਾ ਕੁਛ ਵੀ ਕਰ ਲਈਏ ਕੁਛ ਵੀ ਕਰ ਲਈਏ ਕੁਛ ਦੇ ਵਿੱਚ ਕੀ ਹੈ ਪੜ੍ਹਾਈ ਨੂੰ ਛੱਡ ਕੇ ਇੱਧਰ ਹੋਵਾਏਗਾ ਤਾਂ ਪੜ੍ਹਾਈ ਛੱਡ ਕੇ ਜੋ ਮਰਜ਼ੀ ਕਰ ਲਓ ਨਹੀਂ ਪੜ੍ਹਾਈ ਵੀ ਜ਼ਰੂਰੀ ਹੈ ਕੰਪਲਸਰੀ ਹੈ ਇਹ ਕਰਨੀ ਪੈਣੀ ਹੈ ਹੈ ਨਾ ਜੇ ਸਕੂਲ ਆਉਂਦਾ ਤੁਹਾਨੂੰ ਪਤਾ ਲੱਗਿਆ ਛੁੱਟੀ ਅੱਜ ਤਾਂ ਕਿੱਦਾਂ ਦਾ ਰਿਐਕਸ਼ਨ ਹੋਊਗਾ ਤੁਹਾਡਾ ਵਧੀਆ ਲੱਗੂਗਾ ਕੁਛ ਇਸ ਦਾ ਘਰ ਜਾਓਗੇ ਜਾਂ ਫਰੈਂਡਸ ਨਾਲ ਮਸਤੀ ਫਰੈਂਡਸ ਨਾਲ ਮਸਤੀ ਘਰ ਨਹੀਂ ਜਾਣਾ ਹਾਂਜੀ ਘਰ ਜਾ ਕੰਮ ਕਰਾਉਂਦੇ ਮੰਮੀ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ ਸਿਟੀ ਤੋਂ ਸਿਟੀ ਤੋਂ ਓਕੇ ਮੰਮਾ ਕੰਮ ਨਹੀਂ ਕਰਾਉਂਦੇ ਘਰੇ ਨਾ ਬਿਲਕੁਲ ਨਹੀਂ ਵਿਹਲੇ ਰਹਿੰਦੇ ਹੋ ਘਰੇ ਹਾਂਜੀ ਫਿਰ ਪੜ੍ਹਦੇ ਵੀ ਨਹੀਂ ਵਿਹਲੇ ਵੀ ਰਹਿੰਦੇ ਹੋ ਤੇ ਤੁਹਾਡਾ ਕਰਨ ਨੂੰ ਦਿਲ ਕੀ ਕਰਦਾ ਆਰਾਮ ਨਾਲ ਸੋਇਓ ਮੰਜੇ ਤੇ ਬੋਝ ਤੁਹਾਡਾ ਮੈਥ ਕਿੱਦਾਂ ਬੇਕਾਰ ਬੇਕਾਰ ਹੈ ਬਿਲਕੁਲ ਉਹਦੇ ਕੰਸਨਟ੍ਰੇਟ ਕਰੋ ਉੱਤੇ ਉਹਨੂੰ ਮੈਥ ਨਾਲ ਕਿਤੇ ਬੈਠ ਕੇ ਨਾ ਕਰੇ ਆਰਾਮ ਨਾਲ ਗੱਲਾਂ ਬਾਤਾਂ ਕਰੋ ਨਹੀਂ ਕੀਤੀਆਂ ਸੀ ਨਹੀਂ ਟਰਾਈ ਕਰੋ ਇੱਕ ਵਾਰੀ ਹੁਣ ਮੇਰੇ ਕਹਿੰਦੇ ਟਰਾਈ ਕਰੋ ਕੀ ਗੱਲਾਂ ਕੀਤੀ ਸੀ ਮੈਥ ਨਾਲ ਤੁਸੀਂ ਵੈਸੇ ਕੀਤੀਆਂ ਸੀ ਤੈਨੂੰ ਇੰਨਾ ਦੇਖੀਦਾ ਯਾਰ ਕਿਉਂ ਨਹੀਂ ਯਾਦ ਹੁੰਦਾ ਬਹੁਤ ਟਰਾਈ ਵੀ ਕੀਤਾ ਪ੍ਰੈਕਟਿਸ ਫਿਰ ਕੀ ਕਹਿੰਦਾ ਫਿਰ ਉਹ ਕਹਿੰਦਾ ਬਸ ਮੈਂ ਇੱਦਾਂ ਦਾ ਹੀ ਆ ਕੰਪਲਿਕੇਟਿਡ ਵੀ ਮੈਂ ਦਿਮਾਗ 'ਚ ਨਹੀਂ ਆਉਂਦਾ ਅੱਖਾਂ ਸਾਹਮਣੇ ਆਵਾਂਗਾ ਪਰ ਮੈਂ ਦਿਮਾਗ 'ਚ ਆਉਣਾ ਨਹੀਂ ਜੋ ਮਰਜ਼ੀ ਹੋ ਜਾਏ ਹੈ ਨਾ ਗਾਣਾ ਵਾ ਕੋਈ ਨਹੀਂ ਆਉਂਦਾ ਨਹੀਂ ਕੋਈ ਵੀ ਭੰਗੜਾ ਡਾਂਸ ਕੁਛ ਨਹੀਂ ਪੜ੍ਹਾਈ ਸ਼ੁਕਰ ਹੈ ਪੜ੍ਹਾਈ ਤੇ ਹਾਂ ਕਰਦਾ ਕਦੇ ਪੜ੍ਹਾਈ ਤੇ ਨਹੀਂ ਐਂ ਕਰਦਾ ਅੱਛਾ ਤੁਹਾਨੂੰ ਪਤਾ ਲੱਗਿਆ ਅੱਜ ਮੈਂ ਤਾਂ ਟੈਸਟ ਹੈ ਉੱਪਰ ਆਉਂਦੇ ਸਕੂਲ ਛੁੱਟੀ ਹੋ ਜਾਏ ਟੈਸਟ ਦੀ ਚਿੰਤਾ ਨਹੀਂ ਲਈਦੀ ਅੱਛਾ ਟੈਸਟ ਦੀ ਕੋਈ ਚਿੰਤਾ ਨਹੀਂ ਉਹ ਕੀ ਰਹਿਣਾ ਆ ਐਗਜ਼ਾਮ 'ਚ ਨੰਬਰ ਕਿੰਨੇ ਕੁ ਆ ਜਾਂਦੇ ਆ ਆ ਹੀ ਜਾਂਦੇ ਬਸ ਓਕੇ ਬਸ ਐਕਸਪੈਕਟੇਸ਼ਨਸ ਤੋਂ ਥੋੜੇ ਘੱਟ ਹੁੰਦੇ ਆ ਅੱਛਾ ਉਦਾਂ ਆ ਜਾਂਦੇ ਆ ਬੀ ਯੂ ਆਰ ਵਾਈ ਪ੍ਰੋਨਾਂਸ ਕਰਨਾ ਇਹਨੂੰ ਬੀ ਯੂ ਆਰ ਵਾਈ ਹਾਂਜੀ ਬਰੀ ਨਹੀਂ ਬੀ ਯੂ ਆਰ ਵਾਈ ਹਾਂ ਬਰੀ ਨਹੀਂ ਗਲਤ ਹੈ ਇਹਦੀ ਪ੍ਰੋਨਾਂਸੀਏਸ਼ਨ ਕੁਝ ਹੋਰ ਹੈ ਬੁਰੀ ਨਹੀਂ ਲੈ ਬੁਰੀ ਉਹ ਤਾਂ ਕਿਸੇ ਨੂੰ ਗਾਲ ਨਾ ਕੱਢ ਲੱਗਦੀ ਭੈਣੇ ਦੀ ਇਹ ਬੁਰੀ ਉਹ ਬੁਰੀ ਅੱਛਾ ਪੜ੍ਹਾਈ ਠੀਕ ਹੈ ਮੈਥ ਕਿੱਦਾਂ ਆ ਠੀਕ ਠੀਕ ਹੈ ਅੱਛਾ ਮੈਥ ਦਾ ਟੈਸਟ ਹੋਵੇ ਉਦੋਂ ਤੋਂ ਛੁੱਟੀ ਹੋ ਜੇ ਜੇ ਆਉਂਦਾ ਹੋਊਗਾ ਤੇ ਫਿਰ ਬਹੁਤ ਬੁਰਾ ਲੱਗੂਗਾ ਜੇ ਨਹੀਂ ਆਉਂਦਾ ਹੋਊਗਾ ਫਿਰ ਵਧੀਆ ਲੱਗੂਗਾ ਓਕੇ ਜੇ ਆਉਂਦਾ ਹੀ ਫਿਰ ਬੁਰਾ ਲੱਗੇਗਾ ਹਾਂਜੀ ਇਹ ਵੈਸੇ ਗੱਲ ਗਲਤ ਹੈ ਨਾ ਵੀ ਜੇ ਤਾਂ ਆਉਂਦਾ ਫਿਰ ਬੁਰਾ ਜੇ ਨਹੀਂ ਤੇ ਫਿਰ ਖੁਸ਼ੀ ਵਾਲੀ ਗੱਲ ਹੈ ਸੋ ਤੁਸੀਂ ਇੰਜੋਏ ਕਰ ਰਹੇ ਹੋ ਜੀ ਆਪਣਾ ਫੇਵਰੇਟ ਸ਼ੋਅ ਬ੍ਰਿਲਸ ਪ੍ਰੈਜ਼ੈਂਟਸ ਮਸਤੀ ਕੈਂਪਸ ਦੀ ਮੈਂ ਪਹੁੰਚਿਆ ਹਾਂ ਜੀ ਲਾਲਾ ਜਗਤ ਨਾਰਾਇਣ ਡੀਏਵੀ ਮਾਡਲ ਸਕੂਲ ਜਲੰਧਰ ਦੇ ਵਿੱਚ ਤੁਸੀਂ ਕਿਤੇ ਜਾਣਾ ਮਿਲਦੇ ਹੋ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਮਸਤੀ ਕੈਂਪਸ ਦੀ Drills Institute, a pioneer institute in the region for IELTS and English speaking. Drills Institute has carved a niche for itself with the help of state-of-the-art infrastructure and the best faculty.
Drills Institute has shown remarkable results. Drills Institute has been frequently awarded by the British Council and the IDP as business partner. Drills Institute has a dedicated dream to serve the student fraternity for times to come. Drills Institute, opposite street number 11, Ajit Road, Bathinda. Drills Institute, New Leela Pavan, Patiala. जब सेहत की बात होगी तो पुखराज एलोवेरा से शुरुआत होगी। शुद्ध एलोवेरा से बना पुखराज एलोवेरा जूस जो इम्यूनिटी बढ़ाए और आपको रखे फिट। मिल गया ना अच्छी सेहत का राज पुखराज। ਪਹਿਲਾਂ ਤਾਂ ਅੰਗਰੇਜ਼ੀ ਅਖਬਾਰ ਨੂੰ ਦੇਖ ਕੇ ਵੀ ਲੱਗਦਾ ਸੀ ਡਰ, ਪਰ ਹੁਣ ਤਾਂ ਆਪਾਂ ਪੜ੍ਹੀਦਾ ਅੰਗਰੇਜ਼ੀ ਅਖਬਾਰ ਨਜ਼ਾਰੇ ਨਾਲ, ਕਿਉਂਕਿ ਬ੍ਰਿਲਜ਼ ਐਕਸਪ੍ਰੈਸ ਨੇ ਬਣਾ ਦਿੱਤਾ ਹੈ ਅੰਗਰੇਜ਼ੀ ਅਖਬਾਰ ਨੂੰ ਪੜ੍ਹਨਾ ਬਹੁਤ ਹੀ ਆਸਾਨ। ਬ੍ਰਿਲਜ਼ ਐਕਸਪ੍ਰੈਸ ਦੁਨੀਆ ਦਾ ਪਹਿਲਾ ਐਸਾ ਅਖਬਾਰ ਜਿਸ ਵਿੱਚ ਹਰੇਕ ਖਬਰ ਦੇ ਨਾਲ ਛਪਦੀ ਹੈ ਉਸਦੀ ਹਿੰਦੀ ਟ੍ਰਾਂਸਲੇਸ਼ਨ। ਬ੍ਰਿਲਜ਼ ਐਕਸਪ੍ਰੈਸ, ਪੜ੍ਹੋ ਅੰਗਰੇਜ਼ੀ ਖਬਰਾਂ ਹਿੰਦੀ ਟ੍ਰਾਂਸਲੇਸ਼ਨ ਦੇ ਨਾਲ। Drills Institute, a pioneer institute in the region for IELTS and English speaking. Drills Institute has carved a niche for itself with the help of state-of-the-art infrastructure and the best faculty. Drills Institute has shown remarkable results. Drills Institute has been frequently awarded by the British Council and the IDP as business partner. Drills Institute has a dedicated dream to serve the student fraternity for times to come. Drills Institute, opposite street number 11, Ajit Road, Bathinda. Drills Institute, New Leela Pavan, Patiala. Masti Campus Di. ਵੈਲਕਮ ਬੈਕ ਤੁਹਾਡਾ ਆਪਣਾ ਫੇਵਰੇਟ ਸ਼ੋਅ ਬ੍ਰਿਲਜ਼ ਬਰਜਾਂਚਾ ਮਸਤੀ ਕੈਂਪਸ ਦੀ। ਮੈਂ ਪਹੁੰਚਿਆ ਹਾਂ ਜੀ ਲਾਲਾ ਜਗਤ ਨਾਰਾਇਣ ਡੀਏਵੀ ਮਾਡਲ ਸਕੂਲ ਜਲੰਧਰ ਦੇ ਵਿੱਚ। ਆਓ ਕਰਦੇ ਪ੍ਰੋਗਰਾਮ ਦੇ ਅੱਗੇ ਸ਼ੁਰੂਆਤ। ਠੀਕ ਠਾਕ ਹੋ? ਹਾਂਜੀ। ਗਾਣਾ ਆਉਂਦਾ? ਮਤਲਬ ਠੀਕ ਠਾਕ ਆ ਹੀ ਜਾਂਦਾ। ਠੀਕ ਠਾਕ ਆ ਹੀ ਜਾਂਦਾ। ਆਉਂਦਾ ਕਿੱਥੋਂ ਹੈ? ਘਰੋਂ ਆਉਂਦਾ ਜਾਂ ਕਿਤੇ ਬਾਹਰੋਂ ਆਉਂਦਾ? ਮਿਊਜ਼ਿਕ ਰੂਮ ਤੋਂ। ਅੱਛਾ ਮਿਊਜ਼ਿਕ ਰੂਮ ਤੋਂ ਆਉਂਦਾ। ਚਲੋ ਸੁਣਾਓ ਫਿਰ ਜਿੰਨਾ ਕਿ ਠੀਕ ਠਾਕ ਆਉਂਦਾ। ਕਿਹੜਾ ਜਿਹੜਾ ਮਰਜ਼ੀ ਗਾ ਦਿਓ ਮੈਨੂੰ। ਵੈਸੇ ਗਾਣੇ ਘੱਟ ਹੀ ਆਉਂਦੇ ਆ, ਮਤਲਬ ਸੁਣਦਾ ਬਹੁਤ ਆ ਮੈਂ ਪਰ ਮੈਨੂੰ ਗਾਣੇ ਘੱਟ ਆਉਂਦੇ ਆ। ਨਹੀਂ ਮੈਂ ਵੀ ਸੁਣਦੀ ਮਤਲਬ ਠੀਕ ਠਾਕ ਆ, ਜਦੋਂ ਗਾਣਾ ਹੁੰਦਾ ਉਦੋਂ ਕੋਈ ਯਾਦ ਨਹੀਂ ਆਉਂਦਾ। ਤੁਹਾਡਾ ਫੇਵਰੇਟ ਕਿਹੜਾ ਹੈ? ਮੇਰਾ ਫੇਵਰੇਟ ਵੀ ਮਤਲਬ ਸਾਰੇ ਫੇਵਰੇਟ ਹੀ, ਜਿਹੜਾ ਡਿਪੈਂਡ ਕਰਦਾ ਮੂਡ ਉਤੇ। ਹਾਂ ਮੂਡ ਤੇ ਡਿਪੈਂਡ ਕਰਦਾ ਹੈ ਕਿ ਕਿੱਦਾਂ ਦਾ ਖਾਣ ਪੀਣ ਚ ਕਿੱਦਾਂ ਹੋ। ਮਤਲਬ ਸਹੀ ਖਾਣ ਪੀਣ ਚ ਕੋਈ ਨਹੀਂ, ਕੋਈ ਵੀ ਕੋਈ ਪਰਹੇਜ਼ ਨਹੀਂ ਖਾਣ ਪੀਣ ਚ। ਪਰਹੇਜ਼ ਨਹੀਂ ਕਰੀਦਾ ਆਪਾਂ, ਜੋ ਆਵੇ ਚਲ ਬਰਗਰ ਗੋਲ ਗੱਪੇ ਪੂੜੀਆਂ ਜੋ ਵੀ ਆ ਗਿਆ ਚੱਕ ਦੇਣਾ। ਫੇਵਰੇਟ ਡਿਸ਼ ਕਿਹੜੀ ਹੈ? ਮੇਰੀ ਫੇਵਰੇਟ ਡਿਸ਼ ਹੈਗੀ ਕੜੀ ਚਾਵਲ। ਕੜੀ ਚਾਵਲ? ਅੱਛਾ ਕਿੰਨੇ ਖਾ ਲੈਂਦੇ ਹੋ ਹਫ਼ਤੇ ਚ? ਮਤਲਬ ਹਫ਼ਤੇ ਚ ਨਹੀਂ, ਮਤਲਬ ਕਈ ਵਾਰੀ ਬਣਦੇ ਆ, ਘੱਟ ਹੀ ਬਣਦੇ ਆ ਸਾਡੇ ਤੇ, ਮਤਲਬ ਇੱਕ ਅੱਧੀ ਪਲੇਟ ਵੱਧ ਨਹੀਂ। ਇੱਕ ਅੱਧੀ ਪਲੇਟ? ਪਲੇਟ ਵੀ ਵੱਡੀ ਹੋਣੀ ਹੈ। ਨਹੀਂ ਛੋਟੀ ਜੀ ਹੁੰਦੀ ਹੈ ਮੇਰੀ। ਆਹ ਕਿਹੜੀ ਛੋਟੀ ਜੀ ਪਲੇਟ ਹੁੰਦੀ ਹੈ ਸਾਡੇ ਤਾਂ? ਸਾਡੇ ਐਡੀ ਕਿਉਂ ਛੋਟੀ ਪਲੇਟ? ਤੁਹਾਡੇ ਐਡੀ ਛੋਟੀ ਪਲੇਟ ਕਿਹੜੀ ਹੁੰਦੀ ਹੈ? ਜਿਹਨਾਂ ਦੀ ਛੋਟੀ ਪਲੇਟ ਐਡੀ ਸੀ, ਵੱਡੀ ਤਾਂ ਐਡੀ ਕੀ ਹੋਊਗੀ ਮੇਰੇ ਹਿਸਾਬ ਨਾਲ। ਮੈਥ ਕਿੱਦਾਂ ਤੁਹਾਡਾ? ਮੈਥ ਮਤਲਬ ਠੀਕ ਠਾਕ ਹੀ ਹੈ। ਜੇ ਤੁਹਾਨੂੰ ਪਤਾ ਲੱਗੇ ਬਈ ਟੈਸਟ ਹੈ ਮੈਥ ਦਾ, ਉਹਨੇ ਸਕੂਲ 'ਚ ਉਹਦੇ ਛੁੱਟੀ ਤੇ ਗੱਲ ਤਾਂ ਇੱਦਾਂ ਦੀ ਹੈਗੀ ਹੈ, ਜੇ ਤਾਂ ਮੈਂ ਬਹੁਤ ਜ਼ਿਆਦਾ ਪੜ੍ਹੀ ਹੋਵਾਂ ਮੈਥ ਦੇ ਤੇ ਅਗਲੇ ਦਿਨ ਟੈਸਟ ਹੋ ਜਾਵੇ ਤਾਂ ਮੇਰਾ ਤਾਂ ਰੋਣਾ ਹੀ ਨਿਕਲ ਜਾਣਾ। ਛੁੱਟੀ ਹੋ ਜਾਵੇ ਤਾਂ? ਛੁੱਟੀ ਹੋ ਜਾਵੇ ਤਾਂ ਰੋਣਾ ਨਿਕਲ ਜਾਣਾ ਮੇਰਾ, ਕਿ ਇੰਨੀ ਮਿਹਨਤ ਕਰਕੇ ਕੀ ਫਾਇਦਾ? ਅਬ ਟੈਸਟ ਅਗਲੇ ਦਿਨ ਹੋ ਜਾਏਗਾ ਨਾ, ਉਹ ਫਿਰ ਥੋੜਾ ਮਤਲਬ ਹੁੰਦਾ ਹੀ ਹੈ। ਥੋੜਾ ਫਿਰ ਮੈਂ ਇੰਨੀ ਮਿਹਨਤ ਕੀਤੀ, ਮਿਹਨਤ ਕਰਕੇ ਪੂਰੀ ਰਾਤ ਪੜ੍ਹੀਆਂ, ਫਿਰ ਅਗਲੇ ਦਿਨ ਟੈਸਟ। ਗੁੱਸੇ 'ਚ ਪੜ੍ਹਨਾ ਹੀ ਨਹੀਂ ਫਿਰ? ਹਾਂ ਫਿਰ ਸੁੱਟਦੀ ਹੈ ਕਿਤਾਬਾਂ, ਸੁੱਟਦੀ ਨਹੀਂ ਕਿਤਾਬਾਂ। ਗੁੱਸਾ ਬਹੁਤ ਲੱਗਦਾ ਮੈਨੂੰ ਤੁਹਾਡੇ 'ਚ। ਨਹੀਂ ਜੇ ਇੱਦਾਂ ਦੀ ਕੋਈ ਸਿਚੁਏਸ਼ਨ ਆ ਜਾਵੇ ਫਿਰ। ਓਕੇ, ਬੀ ਯੂ ਆਰ ਵਾਈ? ਬਿਊਰੀ? ਬਿਊਰੀ? ਸੀਰੀਅਸਲੀ? ਸੀਰੀਅਸਲੀ ਪਤਾ ਨਹੀਂ, ਮੈਨੂੰ ਲੱਗਦਾ ਕਿਤੇ ਨੇੜੇ ਤੇੜੇ ਹੋ ਤੁਸੀਂ, ਸ਼ਾਇਦ ਸਹੀ ਵੀ ਹੋ ਸਕਦਾ। ਹਾਂ ਹੈ ਹੈ, ਕਿੰਨਾ ਚਾਹ ਕਰਿਆ ਨਾ, ਕਿੰਨਾ ਹੈ ਸੱਚੀ, ਆਹੀ ਹੈ, ਹੋ ਸਕਦਾ ਨੇੜੇ ਤੇੜੇ। ਟੀ ਆਰ ਯੂ ਟੀ ਐਚ?
ਪ੍ਰੋਨਾਂਸ ਕਰਨਾ ਇਹਨੂੰ ਸਹੀ T R U T H ਟਰੂਥ ਟਰੂਥ ਗਲਤ ਹੈ ਨਾ ਟਰੂਥ ਗਲਤ ਹੈ ਤੁਸੀਂ ਟਰੂਥ ਕਹਿ ਰਹੇ ਹੋ ਟਰੂਥ ਗਲਤ ਹੈ ਬ੍ਰੇਕ ਗਲਤ ਹੈ ਥੈਂਕ ਯੂ ਹੋਰ ਠੀਕ ਠਾਕ ਹੋ ਹਾਂਜੀ ਭਾਈ ਪੜ੍ਹਾਈ ਕਿੱਦਾਂ ਚੱਲਦੀ ਹੈ ਮਾੜੀ ਮੋਟੀ ਸਹੀ ਚੱਲਦੀ ਹੈ ਮਤਲਬ ਸਹੀ ਚੱਲਦੀ ਹੈ ਸਕੂਲੋਂ ਆਏ ਹੋ ਪੂਰੇ ਤਿਆਰੀ ਵਿੱਚ ਅੱਜ ਮੈਂ ਸਕੂਲ ਜਾਣ ਦਾ ਬੜਾ ਮਨ ਹੈ ਆਉਂਦੇ ਹੋ ਜੇ ਛੁੱਟੀ ਹੁੰਦਾ ਨਹੀਂ ਇਹੋ ਜਿਹਾ ਕਿਤੇ ਪਾਗਾਂ ਦਾ ਦਿਨ ਕਦੀ ਨਹੀਂ ਆਇਆ ਆਵੇਗਾ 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 ਉਮੀਦ ਰੱਖੋ ਜ਼ਰੂਰ ਮਿਲੇਗਾ ਠੀਕ ਹੈ ਕਾਣਾ ਉਹਦਾ ਕੋਈ ਹਾਂਜੀ ਸੁਣਾਓ ਫਿਰ ਜੇ ਤੇਰਾ ਮੋੜ ਨਾ ਪਿਆ ਤਾਂ ਤੈਨੂੰ ਮੋੜ ਦੂੰ ਤੇਰਾ ਚਾਂਦੀ ਵਾਲਾ ਛੱਲਾ ਗੋਰੀਏ ਜੇ ਮੇਰੇ ਨਾਲ ਨੱਚਣਾ ਤਾਂ ਨੱਚ ਗੋਰੀਏ ਐਵੇਂ ਟੇਡੇ ਮੇਡੇ ਕਰਦੀ ਕਿਵੇਂ ਤੈਨੂੰ ਪਸੰਦ ਨਹੀਂ ਤੂੰ ਆ ਲਾਜ ਦੇ ਆ ਗਿਆ ਮਾੜਾ ਇਹਨੇ ਮੇਰਾ ਸਟਾਈਲ ਨਾਲ ਬੋਲਿਆ ਤੂੰ ਪਹਿਲਾਂ ਤਾਂ ਗਾਣਾ ਗਾਲੀ ਗਾਲੀ ਭਜਾ ਗਿਆ ਕਿ ਅਸਲੀ ਅਸਲ ਮੇਰੇ ਹਿਸਾਬ ਨਾਲ ਇਹਦੀ ਫੇਵਰਟ ਲਾਈਨ ਹੀ ਲਾਸਟ ਵਾਲੀ ਹੈ ਜੱਟ ਨੂੰ ਪਸੰਦ ਨਹੀਂ ਤੂੰ ਠੀਕ ਹੈ ਬੀ ਯੂ ਆਰ ਬਾਈ ਬਰੀ ਨਹੀਂ ਬਰੀ ਨਹੀਂ ਬਰੀ ਟੀ ਆਰ ਯੂ ਟੀ ਐਚ ਤਰੁੱਥ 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 ਸਾਰੇ ਟਰੁੱਥ ਕਹਿੰਦੇ ਆ ਹਨਾ ਵੈਸੇ ਕੁਛ ਹੋਰ ਹੁੰਦਾ ਹੈਗਾ ਇਹਦੇ ਵਿੱਚ ਹੀ ਇੱਕ ਤਾਂ ਨੇੜੇ ਤੇੜੇ ਹੀ ਹੈ ਪਰ ਇਹ ਨਹੀਂ ਹੁੰਦਾ ਥੈਂਕ ਯੂ ਸੋ ਮਚ ਹਾਂਜੀ ਕੀ ਹਾਲ ਚਾਲ ਹੈ ਵਧੀਆ ਠੀਕ ਠਾਕ ਪੜ੍ਹਾਈ ਕਿੱਦਾਂ ਵਧੀਆ ਚੱਲਦੀ ਹੈ ਓਕੇ ਜੀ ਪੂਰੀ ਤਿਆਰੀ 'ਚ ਆਓ ਚਾਹ ਭਲਾ ਦੱਸ ਚਾਹ ਕਿੰਨਾ ਕੁ ਹੁੰਦਾ ਸਕੂਲ ਆਉਣ ਦਾ ਥੋੜ੍ਹਾ ਬਹੁਤ ਹੁੰਦਾ ਥੋੜ੍ਹਾ ਬਹੁਤ ਹੁੰਦਾ ਆ ਜਿਹਦੇ ਧੱਕੇ ਨਾਲ ਆਉਣੇ ਹੋ ਘਰੋਂ ਕੌਣ ਭੇਜਦਾ ਸਕੂਲ ਲਈ ਜ਼ਿਆਦਾ ਮੰਮੀ ਮੰਮੀ ਡੈਡੀ ਕੀ ਕਹਿੰਦੇ ਆ ਪੈਰ ਮੰਮੀ ਕੀ ਕਹਿੰਦੇ ਆ ਜਾ ਉੱਠ ਕੇ ਛੇਤੀ ਜਾ ਕਰੋ ਬਾਹਰ ਜਾ ਚੱਲ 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 ਅੱਛਾ ਉਹਦੇ ਹੋ ਜੇ ਛੁੱਟੀ ਹਾਂਜੀ ਏਦਾਂ ਹੋਣਾ ਹੀ ਨਹੀਂ ਨਹੀਂ ਜੀ ਹੋ ਜੇ ਟਾਈਮ ਵਿੱਚ ਹੋ ਜੇ ਅੱਛਾ ਫਿਰ ਕੀ ਹੋਊਗਾ ਰਿਐਕਸ਼ਨ ਨਹੀਂ ਯਾਰੇ ਗਾਣਾ ਉਹਦਾ ਕੋਈ ਸ਼ਨੀਵਾਰ ਨੂੰ ਟੋਰਾਂਟੋ ਵਿੱਚ ਮਾਰੇ ਗੇੜੀਆਂ ਲੱਭਦੀ ਆ ਪੱਕੇ ਉਹ ਟਿਕਾਣੇ ਯਾਰ ਦੇ ਹੋ ਮੋੜਾਂ ਉੱਤੇ ਖੜ ਕੁੜੀ ਟਾਈਮ ਚੱਕਦੀ ਕਹਿੰਦੀ ਕੱਢ ਦੇ ਆ ਜਾਣ ਰੇ ਮੇਰੇ ਗਾਣੇ ਗਾਣੇ ਵਾਲਾ ਇੱਦਾਂ ਦੇ ਇਸ਼ਾਰੇ ਕਰੀ ਜਾਂਦਾ ਉੱਧਰ ਹੀ ਦੇਖ ਕੇ ਇਸ਼ਾਰੇ ਕਿਹੜੇ ਕਰਨੇ ਆ ਉੱਧਰ ਹਾਂ ਲਾਸਟ ਲਾਈਨ ਨਹੀਂ ਲਾਸਟ ਦੁਬਾਰਾ ਬੋਲਦੇ ਨਾ ਹੋ ਵਾਲਾ ਉੱਤੇ ਖੜ ਕੁੜੀ ਟਾਈਮ ਚੱਕਦੀ ਕਹਿੰਦੀ ਕੱਢਦੇ ਆ ਜਾਣ ਰੇ ਮਤੇਰੀ ਗਾਰ ਦੇ ਹੋ ਠੀਕ ਹੈ ਥੈਂਕ ਯੂ ਸੋ ਮਚ ਵੀਰੇ ਥੈਂਕ ਯੂ ਕੀ ਹਾਲ ਚਾਲ ਠੀਕ ਸਰ ਪੜ੍ਹਾਈ ਠੀਕ ਚੱਲਦੀ ਹੈ ਗਾਣਾ ਉਹਦਾ ਕੋਈ ਸੁਣਾਓ ਫਿਰ ਅੱਛਾ ਚੱਲਤਾ ਹੂੰ ਦੁਆਓ ਮੈਂ ਯਾਦ ਆਪੇ ਤਾਂ ਕਿਹਾ ਵੀ ਮੈਂ ਜਾਵਾਂ ਫਿਰ ਮੈਂ ਦੁਆਵਾਂ ਜੀ ਯਾਦ ਰੱਖੂੰਗਾ ਮੈਂ ਕਿਹਾ ਚੱਲਦਾ ਮੈਂ ਤਾਂ ਫਿਰ ਚੱਲ ਸੁਣਾ ਫਿਰ ਆਹੀ ਸੁਣਾਦੇ ਫਿਰ ਨਹੀਂ ਹੁਣ ਨਹੀਂ ਜਾਂਦਾ ਮੈਂ ਅੱਛਾ ਚੱਲਤਾ ਹੂੰ ਦੁਆਓ ਮੈਂ ਯਾਦ ਰੱਖਣਾ ਮੇਰੇ ਜ਼ਿਕਰ ਕਾ ਜ਼ੁਬਾਂ ਪੇ ਸਵਾਦ ਰੱਖਣਾ ਦਿਲ ਕੇ ਸੰਦੂਕੋ ਮੈਂ ਮੇਰੇ ਅੱਛੇ ਕਾਮ ਰੱਖਣਾ ਚਿੱਠੀ ਤਾਰੋ ਮੈਂ ਵੀ ਮੇਰਾ ਤੂੰ ਸਲਾਮ ਰੱਖਣਾ ਅੰਧੇਰਾ ਤੇਰਾ ਮੈਨੇ ਲੈ ਲਿਆ ਤੇਰਾ ਉਜਲਾ ਸਿਤਾਰਾ ਮੇਰੇ ਨਾਮ ਕੀਆ ਚੰਨਾ ਮੇਰੇ ਆ ਮੇਰੇ ਆ ਚੰਨਾ ਮੇਰੇ ਆ ਮੇਰੇ ਆ ਚੰਨਾ ਮੇਰੇ ਆ ਮੇਰੇ ਆ ਵੈਲੀਆ ਓ ਪੀਆ ਚੰਨਾ ਮੇਰੇ ਆ ਮੇਰੇ ਆ ਚੰਨਾ ਮੇਰੇ ਆ ਮੇਰੇ ਆ ਚੰਨਾ ਮੇਰੇ ਆ ਮੇਰੇ ਆ ਵੈਲੀਆ ਓ ਪੀਆ ਬਹੁਤ ਸੋਹਣਾ ਥੈਂਕ ਯੂ ਅੱਛਾ ਤੇ ਤੁਹਾਨੂੰ ਪੜ੍ਹਾਈ 'ਚ ਕਿੰਨਾ ਕੁ ਇੰਟਰਸਟ ਹੈ ਵੈਸੇ ਖਾਸ ਕਰਕੇ ਮੈਥ ਵਿੱਚ ਮੈਥ ਜਿਹਦੀ ਸਾਰੀ ਕਾਮਨ ਪ੍ਰੋਬਲਮ ਵੈਸੇ ਮੈਥ ਕਾਮਨ ਪ੍ਰੋਬਲਮ ਹੈ ਨਾ ਸਭ ਦੀ ਹਾਂਜੀ ਕਿੰਨਾ ਕੁ ਇੰਟਰਸਟ ਹੈ ਮੈਥ ਵਿੱਚ ਮੈਥ 'ਚ ਅੱਛਾ ਟੀਚਰ ਦੀ ਡਿਮਾਂਡ ਵੀ ਸਾਇੰਸ ਬਾਰੇ ਵੀ ਪੁੱਛਣ ਮਿਲਦਾ ਸਾਇੰਸ ਦੀ ਟੀਚਰ ਖੜੇ ਹੋਣੇ ਹੈ ਨਾ ਸਾਇੰਸ 'ਚ ਕਿੰਨੀ ਕੁ ਪ੍ਰੋਬਲਮ ਹੈ ਸਾਇੰਸ 'ਚ ਠੀਕ ਹੈ ਕੋਈ ਪ੍ਰੋਬਲਮ ਸਾਇੰਸ 'ਚ ਠੀਕ ਹੈ ਹੁਣ ਤਾਂ ਠੀਕ ਕਹਿਣਾ ਹੀ ਪੈਣਾ ਮੈਡਮ ਕੋਲ ਖੜੇ ਆ ਜੇ ਠੀਕ ਨਾ ਗਿਆ ਤਾਂ ਫਿਰ ਕਲਾਸ ਜਾ ਕੇ ਸ਼ਿਕਾਇਤ ਲੱਗ ਜੀ ਕਲਾਸ ਓਕੇ ਓਕੇ ਅਗਰ ਪਤਾ ਲੱਗੇ ਵੀ ਅੱਜ ਸਾਇੰਸ ਦਾ ਟੈਸਟ ਹੈ ਸਕੂਲ ਦੇ ਵਿੱਚ ਤੇ ਉਹਨੇ ਹੋ ਜੇ ਛੁੱਟੀ ਤੇ ਫਿਰ ਕਿੱਦਾਂ ਦਾ ਲੱਗੂਗਾ ਬੁਰਾ ਹੀ ਲੱਗੂਗਾ ਜੇ ਆਉਂਦਾ ਬੁਰਾ ਲੱਗੇਗਾ ਅੱਛਾ ਜੇ ਆਉਂਦਾ ਹੋਇਆ ਫਿਰ ਬੁਰਾ ਲੱਗਣਾ ਜੇ ਨਾ ਆਉਂਦਾ ਫਿਰ ਚੰਗਾ ਲੱਗੇਗਾ ਵੀ ਚਲ ਸ਼ੁਕਰ ਹੈ ਛੁੱਟੀ ਹੋਈ ਮੰਮੀ ਕਿੰਨਾ ਕੰਮ ਕਰਾਉਂਦੇ ਆ ਘਰੇ ਨਹੀਂ ਕਰਾਉਂਦੇ ਬਿਲਕੁਲ ਵੀ ਨਹੀਂ ਕਰਾਉਂਦੇ ਓਕੇ ਅੱਛਾ ਤੋ ਥੈਂਕ ਯੂ ਸੋ ਮਚ ਜੀ ਆਓ ਜੀ ਠੀਕ ਠਾਕ ਹੋ ਪੜ੍ਹਾਈ ਠੀਕ ਚੱਲਦੀ ਹੈ ਹਾਂਜੀ ਗਾਣਾ ਸੁਣਾਓਗੇ ਕੋਈ ਆਉਂਦਾ ਹਾਂਜੀ ਸੁਣਾਓ ਫਿਰ ਦਹਲੀਜ ਪੇ ਮੇਰੇ ਦਿਲ ਕੀ ਜੋ ਰੱਖੇ ਹੈ ਤੂਨੇ ਕਦਮ ਤੇਰੇ ਨਾਮ ਪੇ ਮੇਰੀ ਜ਼ਿੰਦਗੀ ਲਿਖਤੀ ਮੇਰੇ ਹਮਦਮ
हाँ सीखा मैंने जीना जीना कैसे जीना, हाँ सीखा मैंने जीना मेरे हमदम, ना सीखा कभी जीना जीना कैसे जीना, ना सीखा जीना तेरे बिना हमदम। थैंक यू, बहुत सोना, थैंक यू सो मच। अच्छा अगर आप पूछ रहा सी मैं कुछ, अगर साइंस कितना लगती वाला, साइंस दसो, साइंस अच्छी है, मैथ मैथ भी अच्छा है, नहीं तुम कुछ बोलोगे नहीं जब बोलते भी हो कुछ और गाने तो बिना बोल लेने कुछ और मैं बोल के दसो बोल के दसो कुछ भी तुसी दसो की बोला। अच्छा ओके, नहीं बोल लेंदी है कुड़ी भी। अच्छा मैथ कितना लगता? फाइन फाइन ही है। अगर मैथ का टेस्ट हो काफ़ी टफ हो छुट्टी हो जाए स्कूल आंदा कितना का लगू फिर? नो रिएक्शन। अच्छा कोई रिएक्शन नहीं, वापस घर मुड़ जाओगे? या सोच के दस्या भी जाना कि नहीं जाना? बी यू आर वाई, बी यू आर वाई, बी यू आर वाई, बुरे नहीं, ई आर यू टी एच, ट्रुथ, ट्रुथ, सारे ट्रुथ बोलते हैं ना, सारे ट्रुथ बोलते पर सही प्रोनाउंसिएशन कुछ और है दी। ओके थैंक यू सो मच। सो मैं दसदा हाँ पहला और सी बी यू आर वाई, ठीक है, बेरी हों बरी नहीं हों, तुम एक कुड़ी सी नेड़े तेड़े सी मैं क्या भी सी ना कितने नेड़े तेड़े हो, हाँ तुम नेड़े बेरी हों बरी नहीं हों, ठीक है जी। दूजा पूछा सी ट्रुथ, सारे ट्रुथ बोलते हैं, ट्रुथ हों, ठीक है, ट्रुथ नहीं तो ट्रुथ हों, थोड़ा पता सगा रैक्शन का? हाँ जी मैं क्या पता सी कि ट्रुथ हों, ठीक है जी। और सारिया चीज़ा मैंने कितों पता लगती है साढ़े जो स्पॉन्सर ने ब्रिल इंस्टीट्यूट, ठीक है, इन्हों का एक न्यूज़ पेपर है ब्रिल्स एक्सप्रैस, ठीक है जी, ब्रिल्स एक्सप्रैस साड़ा न्यूज़ पेपर है। ये पॉजिटिव पॉइंट्स ये ने कि एक सारी न्यूज़ होंगे इंग्लिश दे विच पर ट्रांसलेट किया होंगे इनू हिंदी दे विच, जिन्हें टफ वर्ड है और जेडे वर्ड के सही प्रोनाउंसिएशन आपको नहीं पता वो प्रोनाउंस करने आपको दसे होंगे भी किदा इन्होंने बोलना है, ठीक है, और टफ वर्ड के सारे मीनिंग्स दसे होंगे, ठीक है जी। तो तुम इंजॉय कर रहे थे अपना फेवरेट शो ब्रिल्स प्रेजेंट्स मस्ती कैंपस की, मैं पहुंचे हाँ जी लाला जगतनैन रीएवी मॉडल स्कूल जलंधर के, हम मिलेंगे जी नवी जगह से नवे नवे बच्चों ने फिर करेंगे बहुत सारी मस्ती, मैंने दे इजाजत, सत श्री अकाल। ਪਹਿਲਾਂ ਤਾਂ ਅੰਗਰੇਜ਼ੀ ਅਖਬਾਰ ਨੂੰ ਦੇਖ ਕੇ ਵੀ ਲੱਗਦਾ ਸੀ ਡਰ, ਪਰ ਹੁਣ ਤਾਂ ਆਪਾਂ ਪੜ੍ਹੀਦਾ ਅੰਗਰੇਜ਼ੀ ਅਖਬਾਰ ਨਜ਼ਾਰੇ ਨਾਲ, ਕਿਉਂਕਿ ਬ੍ਰਿਲਜ਼ ਐਕਸਪ੍ਰੈਸ ਨੇ ਬਣਾ ਦਿੱਤਾ ਅੰਗਰੇਜ਼ੀ ਅਖਬਾਰ ਨੂੰ ਪੜ੍ਹਨਾ ਬਹੁਤ ਹੀ ਆਸਾਨ। ਬ੍ਰਿਲਜ਼ ਐਕਸਪ੍ਰੈਸ ਦੁਨੀਆ ਦਾ ਪਹਿਲਾ ਐਸਾ ਅਖਬਾਰ ਜਿਸ ਵਿੱਚ ਹਰੇਕ ਖਬਰ ਦੇ ਨਾਲ ਛਪਦੀ ਹੈ ਉਸਦੀ ਹਿੰਦੀ ਟ੍ਰਾਂਸਲੇਸ਼ਨ। ਬ੍ਰਿਲਜ਼ ਐਕਸਪ੍ਰੈਸ, ਪੜ੍ਹੋ ਅੰਗਰੇਜ਼ੀ ਖਬਰਾਂ ਹਿੰਦੀ ਟ੍ਰਾਂਸਲੇਸ਼ਨ ਦੇ ਨਾਲ। ਬ੍ਰਿਲਜ਼ ਇੰਸਟੀਟਿਊਟ, ਅ ਪਾਇਨੀਅਰ ਇੰਸਟੀਟਿਊਟ ਇਨ ਦਾ ਰੀਜਨ ਫੋਰ ਆਈਐਲਟਸ ਐਂਡ ਇੰਗਲਿਸ਼ ਸਪੀਕਿੰਗ। Brills Institute has carved a niche for itself with the help of state-of-the-art infrastructure and the best faculty. Brills Institute has shown remarkable results. Brills Institute has been frequently awarded by the British Council and the IDP as business partner. Brills Institute has a dedicated dream to serve the student fraternity for times to come. Brills Institute, opposite street number 11, Ajit Road, Bathinda. Brills Institute, New Leela Pavan, Patiala. जब सेहत की बात होगी तो पुखराज एलोवेरा से शुरुआत होगी। शुद्ध एलोवेरा से बना पुखराज एलोवेरा जूस जो इम्यूनिटी बढ़ाए और आपको रखे फिट। मिल गया ना अच्छी सेहत का राज पुखराज। ਪਹਿਲਾਂ ਤਾਂ ਅੰਗਰੇਜ਼ੀ ਅਖਬਾਰ ਨੂੰ ਦੇਖ ਕੇ ਵੀ ਲੱਗਦਾ ਸੀ ਡਰ, ਪਰ ਹੁਣ ਤਾਂ ਆਪਾਂ ਪੜ੍ਹੀਦਾ ਅੰਗਰੇਜ਼ੀ ਅਖਬਾਰ ਨਜ਼ਾਰੇ ਨਾਲ, ਕਿਉਂਕਿ ਬ੍ਰਿਲਜ਼ ਐਕਸਪ੍ਰੈਸ ਨੇ ਬਣਾ ਦਿੱਤਾ ਅੰਗਰੇਜ਼ੀ ਅਖਬਾਰ ਨੂੰ ਪੜ੍ਹਨਾ ਬਹੁਤ ਹੀ ਆਸਾਨ। ਬ੍ਰਿਲਜ਼ ਐਕਸਪ੍ਰੈਸ ਦੁਨੀਆ ਦਾ ਪਹਿਲਾ ਐਸਾ ਅਖਬਾਰ ਜਿਸ ਵਿੱਚ ਹਰੇਕ ਖਬਰ ਦੇ ਨਾਲ ਛਪਦੀ ਹੈ ਉਸਦੀ ਹਿੰਦੀ ਟ੍ਰਾਂਸਲੇਸ਼ਨ। ਬ੍ਰਿਲਜ਼ ਐਕਸਪ੍ਰੈਸ, ਪੜ੍ਹੋ ਅੰਗਰੇਜ਼ੀ ਖਬਰਾਂ ਹਿੰਦੀ ਟ੍ਰਾਂਸਲੇਸ਼ਨ ਦੇ ਨਾਲ।